ਬੂਟ ਵੀ ਲਾ ਦੇ ਲਓ ਜੀ ਆਪਾਂ ਨਾ ਕੁੜੀ ਦੀ ਟ੍ਰੀਟਮੈਂਟ ਕਰਦੇ। ਦੀ ਉਮਰ ਹੈ 11 ਸਾਲ। ਇਹਦੀ ਮੇਨ ਹੈ ਹਾਈਟ ਦੀ ਪ੍ਰੋਬਲਮ। ਠੀਕ ਹੈ, ਕਿਉਂਕਿ 11 ਸਾਲ ਦੀ ਹਾਈਟ ਬਹੁਤ ਜ਼ਿਆਦਾ ਹੋਣੀ ਚਾਹੀਦੀ ਸੀ ਤੂੰ, ਕਿਉਂਕਿ ਬਹੁਤ ਛੋਟਾ ਹਾਈਟ ਹੈ ਇਹਦੀ। ਇਹਦਾ ਕਾਰਨ ਰੀਜਨ ਕੀ ਹੈ? ਮੋਬਾਈਲ ਜ਼ਿਆਦਾ ਵਰਤਣਾ। ਸਮਝ ਲੱਗ ਗਈ? ਜ਼ਿਆਦਾ ਮੋਬਾਈਲ ਦੇ ਦੇਖਣ ਕਾਰਨ, ਜ਼ਿਆਦਾ ਕੁੱਪ ਪਾਉਣ ਦੇ ਕਾਰਨ ਆ ਢਿੱਡ ਬਾਹਰ ਨੂੰ ਆਉਣ ਲੱਗ ਗਿਆ ਤੇ ਆਹ ਨਾਲ ਨਹੀਂ ਲੱਗਦੀ ਆ ਇੱਕ ਢੂਈ। ਇੱਧਰ ਦੇਖੋ ਕਿੰਨਾ ਹੱਥ ਲੰਘਦਾ ਬਾਈ ਦੀ, ਇਹਦੇ ਵਿੱਚ ਦੀ ਹੱਥ ਲੰਘਦਾ ਕਿਉਂਕਿ ਕੁੱਬ ਪੈ ਗਿਆ ਚ ਟੋਆ ਪੈ ਗਿਆ, ਆਹ ਬਾਹਰ ਆ ਗਿਆ ਸਾਰਾ, ਆਹ ਢਿੱਡ ਬਾਹਰ ਨੂੰ ਆ ਗਿਆ। ਇਹਦਾ ਰੀਜਨ ਇਹ ਹੈ। ਠੀਕ ਹੈ, ਕੁੱਬ ਪੈਣ ਦੇ ਕਾਰਨ ਫੋਨ ਜ਼ਿਆਦਾ ਐ ਯੂਜ਼ ਕਰਨਾ, ਉਹਦੇ ਨਾਲ ਇਹਦੀ ਹਾਈਟ ਨਹੀਂ ਵਧੀ। ਹੁਣ ਆਪਾਂ ਟ੍ਰੀਟਮੈਂਟ ਕਰਾਂਗੇ। ਆਹ ਪੈਨ ਨਾਲ ਆਪਾਂ ਨਿਸ਼ਾਨੀ ਲਾਤੀ ਆ ਕਿ ਇੱਥੇ ਸਿਰ ਦੇ ਉੱਤੇ ਰੱਖ ਕੇ ਟ੍ਰੀਟਮੈਂਟ ਤੋਂ ਬਾਅਦ ਦੇਖਾਂਗੇ ਵਿੱਚ ਕਿੰਨਾ ਫਾਸਲਾ ਪੈਂਦਾ। ਠੀਕ ਹੈ, ਫਿਰ ਆਪਾਂ ਬੱਚਾ ਇੱਕ ਛੋਟਾ ਹੋਰ, ਉਹਦੀ ਉਮਰ 7 ਸਾਲ ਆ। ਇਹਦੇ ਨਾਲ ਉੱਚੀ ਮੇਰੀ ਕੁੜੀ ਆ 7 ਸਾਲ ਦੀ। ਮੇਰੀ ਜਿਹੜੀ ਬੇਟੀ ਉਹ 7 ਸਾਲ ਦੀ ਆ, ਹੁਣ 8 ਸਾਲ ਦੀ ਆ, ਤੇ ਉਹਦੀ ਇਹਦੇ ਨਾਲੋਂ ਹਾਈਟ ਉੱਚੀ ਆ। ਠੀਕ ਹੈ, ਹੁਣ ਆਪਾਂ ਦੇਖਦੇ ਟ੍ਰੀਟਮੈਂਟ ਕਰਦੇ ਹਾਂ ਬੱਚੇ ਦਾ, ਫਿਰ ਉਸ ਤੋਂ ਬਾਅਦ ਦੇਖਾਂਗੇ ਇਹਦੀ ਹਾਈਟ ਦਾ ਕਿੰਨਾ ਫਰਕ ਪੈਂਦਾ। ਆ ਜਾ ਪੁੱਤ, ਬੈਠ ਇੱਥੇ ਢਿੱਲਾ ਬਣਾਈ ਚੱਲੀ ਢਿੱਲਾ। ਇਹ ਆਪਣਾ ਤਲਵੰਡੀ ਕੈਂਪ ਆ ਜੀ। ਅੱਜ ਇਹ ਤਲਵੰਡੀ ਸਾਬੋ, ਜੇ ਕਿਸੇ ਨੇ ਕੈਂਪ ਲਵਾਉਣਾ ਲਵਾ ਸਕਦਾ। ਦੂਜੀ ਚੀਜ਼, ਬੱਚਿਆਂ ਨੂੰ ਪ੍ਰੋਬਲਮ ਹੈਗੀ ਆ, ਹਾਈਟ ਨਹੀਂ ਵੱਧਦੀ ਬੱਚਿਆਂ ਦੀ। ਠੀਕ ਹੈ, ਕਿਉਂ? ਕਾਰਨ ਕੀ ਉਹਦਾ? ਕੁੱਬ ਜ਼ਿਆਦਾ ਪਾਉਣਾ। ਬੱਚੇ ਖਾਣ ਪੀਣ ਨਹੀਂ ਰਹੇ, ਉਹਨਾਂ ਨੂੰ ਡਾਈਟ ਲੱਗਦੀ ਨਹੀਂ ਹੈ। ਕਾਹਤੋਂ ਨਹੀਂ ਲੱਗਦੀ? ਇਹਦਾ ਰੀਜਨ ਵੀ ਹੈ ਫੋਨ ਤੇ ਕੁੱਬ ਪਾਉਣਾ ਜ਼ਿਆਦਾ। ਠੀਕ ਹੈ, ਇਸੇ ਕਰਕੇ ਹਾਈਟ ਨਹੀਂ ਵੱਧਦੀ। ਜੇ ਕਿਸੇ ਨੇ ਕੈਂਪ ਵੀ ਲਵਾਉਣਾ ਜਾਂ ਸਕੂਲ 'ਚ ਵੀ ਕਿਸੇ ਨੇ ਲਵਾਉਣਾ ਬੱਚਿਆਂ ਵਾਸਤੇ, ਬੱਚਿਆਂ ਨੂੰ ਸਿੱਖਿਆ ਦੇਣੀ ਹੈ, ਬੱਚਿਆਂ ਵਾਸਤੇ ਲਵਾ ਸਕਦੇ ਆ। ਪੇਰੈਂਟਸ ਮੀਟਿੰਗ ਜਿੱਦਣ ਹੁੰਦੀ ਆ ਉਦੋਂ ਲਵਾ ਸਕਦੇ ਆ। ਹਾਂ, ਅੱਛਾ ਪਤਾ ਦੇਖਿਆ ਕਿੰਨਾ ਕੜਕਾ ਹੋਇਆ। ਦੇਖਿਆ ਮੈਂ ਕੁੜੀ ਨੂੰ ਵੇਖੀ ਲੰਬੀ ਕਰ ਦਿੰਦਾ ਵਹਿੰਦੇ ਆਪਾਂ। ਆਹ ਤੇ ਬਾਬਾ ਬੰਨਾ ਨੇ ਰਹਿੰਦੀ ਤਾਂ ਬਾਬਾ ਵਧੀਆ ਬਣਾਉਣਾ। ਤੇ ਗੜਕਾ ਲਿਆ ਦਿਓ, ਗੜਕੇ ਦਾ ਸਮਾਨ ਲਿਆ ਦਿਓ, ਕੋੜਾ ਲਿਆ ਦਿਓ। ਆ ਜਾ ਮਗਰ ਸਾਰਾ ਸਮਾਨ ਬਾਬਾ ਬੰਨਾ। ਅੱਛਾ ਦੀਦੀ ਜਾਉਂਦਾ ਬਾਬਾ ਨਹੀਂ ਜਾਂਦੇ ਆ ਬਾਬਾ। ਖੜੇ ਹੋ ਅੱਗੇ ਹੋ ਗਏ। ਇਹਦੇ ਖੜੇ ਹੋ ਜਾਓ। ਗੜਕੇ ਦਾ ਸਮਾਨ ਖਵਾ ਉੱਪਰ ਖੜੇ ਹੋ ਜਾਓ। ਪਰ ਇਹਨੂੰ ਮੂੰਹ ਕਰੋ, ਕੰਨਾਂ ਤੇ ਹੱਥ ਰੱਖੋ। ਹਾਂ ਸ਼ਾਬਾਸ਼। ਲੈਗ ਛੱਡ ਦੋ, ਲੈਗ ਛੱਡੋ। ਸ਼ਾਬਾਸ਼। ਓਕੇ, ਹੁਣ ਮੁੱਦੇ ਪੈ ਜਾਓ ਇੱਥੇ। ਆ ਜਾਓ, ਉਹ ਮੁੱਦੇ। ਵੈਰੀ ਗੁੱਡ। ਆ ਮੈਂ ਥੱਲੇ ਕਰ ਲਓ। ਆ ਦੇਖ, ਹੁਣ ਪੈਰ ਹੈ ਇਹਦੇ। ਆ ਵੇਖ, ਛੋਟਾ ਹੋ ਗਿਆ ਨਾ ਇੱਕ ਵੱਡਾ, ਬਰਾਬਰ ਮੋੜਿਆ ਮੰਜਮਾ ਇਹਦੇ ਜੋੜ ਕੇ। ਹੁਣ ਇਹਦਾ ਪੈਰ ਦਾ ਆਹ ਅੱਡੀ ਵੱਡੀ ਹੋ ਗਈ, ਆਹ ਛੋਟੀ ਹੋ ਗਈ। ਇਸ ਅਗਲੇ ਬੱਚਾ ਆ ਜੇ, ਇਹਦੀ ਅਲਾਈਨਮੈਂਟ ਆਊਟ ਹੋਈ ਕਰਕੇ ਪੈਰ ਦੀ ਅੱਡੀ ਵੱਡੀ ਛੋਟੀ ਹੈ। ਸਮਝ ਲੱਗ ਗਈ? ਢਿੱਲਾ ਪਤਾ ਢਿੱਲਾ ਬੈਕ ਸਾਈਡ ਨਾ ਕਸਣਾ ਨਹੀਂ ਸਰੀਰ। ਚੰਗਾ ਮਿੰਟ ਗਰਮੀ ਹੈ। ਸ਼ਾਬਾਸ਼। ਆ ਰਹਾ ਹੈ ਜਾ ਰਿਲੈਕਸ। शाबाश। रिलैक्स। ढिला छड्डना होना, ढिला थल्ले नूं साह ढिला छड्डो। हाँ साह ढिला छड्डो, साह ढिला छड्डो, साह ढिला ढिला। शाबाश। आउण वाले समय च ਬੱਚਿਆਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ, ਮੇਨ ਪੜ੍ਹਾਈ ਤੇ ਨਾ ਮੁੱਦਾ ਰੱਖੋ ਵੀ ਪੜ੍ਹ ਲਓ ਪੜ੍ਹ ਲਓ ਪੜ੍ਹ ਲਓ। ਠੀਕ ਹੈ, ਜ਼ਿਆਦਾਤਰ ਆਪਣੇ ਬੱਚੇ ਜਿਹੜੇ ਪੜ੍ਹ ਕੇ ਵੀ 8-8 ਹਜ਼ਾਰ ਤੇ ਲੱਗੇ ਹੋਏ ਆ ਤੇ ਬਾਹਲੀ ਪੜ੍ਹਾਈ ਤੇ ਵੀ ਜਿੰਨੀ ਵੀ 30-30 ਲੱਖ ਰੁਪਈਆ ਲਾ ਕੇ। ਇਹ ਤਾਂ ਮੰਨਦੇ ਨਾ ਗੱਲ ਨੂੰ ਤੁਸੀਂ ਤੇ 30 ਲੱਖ ਦਾ ਵਿਆਜ ਵੇਚ ਲਓ। ਪੜ੍ਹਾਈ ਜ਼ਰੂਰੀ ਹੈ, ਪਰ ਪੜ੍ਹਾਈ ਦੇ ਨਾਲ ਖੇਡਾਂ ਉਹ ਜ਼ਰੂਰੀ ਜਿਹੜੀਆਂ ਆਪਣੇ ਪੰਜਾਬ ਦੇ ਵਿੱਚੋਂ ਖਤਮ ਕਰਤੀਆਂ ਗਰਾਊਂਡਾਂ 'ਚ। ਤੀਜਾ, ਮੋਬਾਈਲ ਨੇ ਖਤਮ ਕਰਤੀਆਂ। ਮਾਂ ਪਿਓ ਵੀ ਮੋਬਾਈਲਾਂ ਤੇ ਬੈਠਾ ਤੇ ਗਾਂ ਬੱਚੇ ਵੀ ਵੇਖ ਕੇ ਉਹੀ ਕੁਛ ਕਰਦੇ ਆ। ਜੇ ਮਾਂ ਮੋਬਾਈਲ ਚੱਕੂਗੀ, ਪਿਓ ਚੱਕੂਗਾ, ਬੱਚਾ ਵੀ ਚੱਕੂਗਾ ਵੇਖ ਕੇ। ਜੇ ਮਾਂ ਪਿਓ ਕਿਤਾਬਾਂ ਚੱਕੂ ਜਾਂ ਗਰਾਊਂਡ ਖੇਡੂ, ਮਿਹਨਤ ਕਰੂਗਾ, ਬੱਚਾ ਵੀ ਉਵੇਂ ਕਰੂਗਾ। ਢਿੱਲਾ ਪੁੱਤ, ਸਭ ਤੋਂ ਵੱਡਾ ਰੀਜਨ ਆ ਮਾਂ ਪਿਓ ਧਿਆਨ ਦੇਣੋਂ ਹਟ ਗਿਆ ਬੱਚਿਆਂ ਕੰਨੀ। ਬੱਚਿਆਂ ਨੂੰ ਫੋਨ ਫੜਾ ਤਾਂ ਬੈਠੇ ਆ, ਆਪ ਵੀ ਫੋਨ ਤੇ ਬੈਠੇ ਆ, ਬੱਚਿਆਂ ਕੰਨੀ ਕੋਈ ਧਿਆਨ ਨਹੀਂ। ਉਹ ਆਦਾ ਆ ਸਹੀ ਹੋ ਗਿਆ, ਸਹੀ ਹੋ ਗਈ।
ਐਸੇ ਹੀ ਹੋ ਗਈ ਢਿੱਡ ਤੋਂ ਪੁੱਤ ਟੇਢਾ ਹੋ ਮੇਰੇ ਕੰਨੀ ਭੁੱਖ ਆ ਜਾ। ਬਹੁਤ ਜ਼ਿਆਦਾ ਲੱਗਦੀ ਹੈ। ਹਾਂ ਇੰਨੀ ਭੁੱਖ ਲੱਗਦੀ ਹੈ। ਦੇਖਿਆ ਲੱਗਦੀ ਨਹੀਂ। ਆ ਟੇਢਾ ਹੋ ਪੁੱਤ ਟੇਢਾ ਟੇਢਾ ਹੋ ਤੇ ਇੱਥੇ ਟੇਢਾ ਪੁੱਤ ਓਕੇ ਲੈਗ ਛੱਡੋ ਪੁੱਤ ਲੈਗ ਛੱਡੋ ਸ਼ਾਬਾਸ਼ ਫਿਰ ਮੈਂ ਤੁਹਾਨੂੰ ਐਕਸਰਸਾਈਜ਼ ਦੱਸੂਗਾ ਹਾਈਟ ਵਾਸਤੇ ਜਿਹੜੀ ਹਾਈਟ ਵਧੂਗੀ ਠੀਕ ਆ ਉਹ ਡੇਲੀ ਕਰਨੀ ਆ ਦੋ ਹੀ ਐਕਸਰਸਾਈਜ਼ਾਂ ਸਿਰਫ 5-7 ਤੋਂ 10 ਮਿੰਟ ਡੇਲੀ ਲਾ ਦਿਆ ਕਰਨਾ ਠੀਕ ਹੈ ਜਿਵੇਂ ਹੁਣ ਅੱਜ ਜਾ ਕੇ ਹਾਈਟ ਮਿਲ ਲਈ ਉਦੋਂ ਬਾਅਦ ਮਹੀਨੇ ਬਾਅਦ ਮਿਲ ਲਈ ਹਾਈਟ ਆਪਦੀ ਢਿੱਲਾ ਛੱਡੋ ਢਿੱਲਾ ਹੱਥ ਪਾਸੇ ਢਿੱਲਾ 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 ਵੈਰੀ ਗੁੱਡ ਢਿੱਲਾ ਸ਼ਾਬਾਸ਼ ਢਿੱਲਾ ਢਿੱਲਾ ਬਹੁਤ ਮੈਲ ਇਹ ਤਾਂ ਰੋਟੀ ਨਹੀਂ ਖਾਂਦੇ ਮੈਲ ਬਿਨਾ ਨਾ ਚਾਹ ਨਾ ਰੋਟੀ ਫੜ ਕੇ ਫਿਰ ਖਾਂਦੀ ਨਹੀਂ ਦੇਖਣਾ ਦੇਗਾ ਹੁਣ ਓਕੇ ਉਹ ਤਾਂ ਲਾਈਫ ਖਰਾਬ ਹੋ ਜਾਂਦੀ ਬੱਚੇ ਦੀ ਹੁਣ ਟੇਢੇ ਹੋ ਗਏ ਨਾ ਐਂ ਟੇਢੇ ਹੋ ਹੁਣ ਘੁੰਮ ਕੇ ਸਾਰਾ ਇੱਧਰ ਕਰ ਲਓ ਘੁੰਮ ਜਾ ਸ਼ਾਬਾਸ਼ ਇੱਥੇ ਰੱਖ ਛੋਟਾ ਮੈਂ ਤਾਂ ਬਾਹਲਾ ਹੀ ਕੰਮ ਕਰ ਫਰਕ ਪੈ ਗਿਆ ਅੱਧੀ ਇੰਚ ਤੋਂ ਵੀ ਜ਼ਿਆਦਾ ਹੀ ਹੋ ਪੂਰਾ ਸਿਰਫ ਟ੍ਰੀਟਮੈਂਟ ਕਰਨ ਤੇ ਜਦੋਂ ਇਹਨੇ ਐਕਸਰਸਾਈਜ਼ ਸ਼ੁਰੂ ਕਰਤੀ ਹੁਣ ਇਹਦਾ ਟ੍ਰੀਟਮੈਂਟ ਅੱਧੀ ਇੰਚ ਦਾ ਫਰਕ ਪਿਆ ਇੱਕ ਮਹੀਨੇ ਨੂੰ ਇਹਦੀ ਹਾਈਟ ਮਿਲ ਲਿਓ ਇਹ ਤੋਂ ਵੱਧ ਹੋਊਗੀ ਇੰਚੀ ਦਾ ਫਰਕ ਪਿਆ ਸਾਡੀ ਉਹ 5 ਸਾਲ ਦੀ ਹੈ ਮੇਰੀ ਠੀਕ ਪੋਤੀ ਹੈ? ਉਹ ਇਹਦੀ ਸਿੱਧੀ ਹੈ ਹਾਂ ਹੁਣ ਤੁਰ ਕੇ ਦੇਖ ਪੁੱਤ 10-11 ਸਾਲਾਂ ਦੀ ਹੋ ਗਈ ਉਹ ਹੁਣ ਪਹਿਲਾਂ ਸਾਡਾ ਦੇਖ